हमारे वीडियो मसीहों को बाइबल सिखाने के लिए और उन लोगों के लिए बनाए जाते हैं जो सच्चे परमेश्वर को ढूंढ रहे हैं। किसी अन्य धर्म की आलोचना करना या उनके अनुयायियों का अपमान करना हमारा उद्देश्य बिल्कुल नहीं है, लेकिन कई क्षेत्रों में बाइबल की शिक्षाएं अन्य धर्मों के साथ मेल नहीं खाती, इसलिए अगर किसी को बाइबल की शिक्षाओं से ठेस पहुंचती हो तो कृपया हमारे वीडियो ना देखें। दुनिया दा रब पावे चांदी नाले सोना। हालेलुया। मलाकी 3 1183 पेज नंबर और 3:8 तो वचन पढ़ते हैं अपन जल्दी की सारे सुनना अपने अपने ध्यान दे नाल। कसी प्रभु बच आए हैं, साडा वाधा नहीं हो रहा और सानू बरकत नहीं मिल रही, साडे कंबा करा विच रुकावट हुई है, साडे पैसे धेले फसे हुए है। हालेलुया। असल कारण की है? हाँ जी पढ़ा जल्दी बच्चे। कि कोई आदमी परमेश्वर नू ठगेगा? पर तुसा मैनू ठग लिया, अते तुसा आखदे हो केड़ी गल विच असा तैनू ठग लिया? देखो परमेश्वर नू साडे उत्ते तरस आया और उन्हें सानू जग विचों चुनिया, जग दे विचों चुन के उन्हें सानू चंगियाई दित्ती और सानू अपने पैरां दे उत्ते उन्हें खड़िया कर दिता। हालेलुया हालेलुया हालेलुया। हुण ते बचन की बयान करता कि कोई आदमी परमेश्वर नू ठगेगा? हालेलुया। सोचना आप ध्यान करना कि कोई आदमी परमेश्वर नू ठगेगा? कि कोई है इतना जो परमेश्वर नू आप ठग सकते हैं? हालेलुया। मेरे वाल ध्यान करना सारे ने, कोई इंसान थोड़े विच इहो जिहा बैठा जिहड़ा कि परमेश्वर नू ठग लेगा? है कोई है इतना कसी परमेश्वर ठग लीए? कोई है इतना ना जिते जो है इतना ना? हालेलुया। कोई इंसान अपने में यह जहा है कि जेड़ा कि परमेश्वर नू ठग लीए? अपा सारे जो सोच विचार करो कि एहो जहा केड़ा इंसान आ जेड़ा कह सकता कि मैं परमेश्वर नू ठग लवांगा? हुण तुसीं सारे इत्थे ना कर दोगे, मैनूं पता थोड़ा तुसी कह सकते हैं कि असी यह काम नहीं कर सकते, असी परमेश्वर नू नहीं ठग सकते। हालेलुया। पर बचन की कहता कि कोई आदमी परमेश्वर नू ठगेगा पर तुसा मैनू ठग लिया। हालेलुया। कहो तुसी कहो कि लैवे असी उन्हें नहीं ठगते। प्रभु की कहता तुसा मैनू ठग लिया। हालेलुया। प्रभु की कह रहे हैं? देखो कहता मैनू तुहाडे उत्ते तरस आया, है ना, मैं ही तुहानू जिंदगी दित्ती, मैं ही तुहाडा भला किता, मैं ही तुहाडे घर बसाए, मैं ही तुहाडे रोगां तों तुहानू शिफा दवाई। हालेलुया। तुहाडे गलों बुरी बुरी बला लाई। कहता मैं तुहानू चंगिया करन वाला परमेश्वर हां, है ना, मैं तुहानू चंगियाई प्रदान दित्ती। कहता तुसी मेरे कोलों चंगियाई पा के मैनू ही ठग लिया। हालेलुया हालेलुया। की कह रहे प्रभु जी? तुसी मेरे कोलों चंगियाई पा के मैनू ठग लिया। हाँ पर तुसा मैनू ठग लिया अते तुसी आखदे हो केड़ी गल विच असा तैनू ठग लिया? आखोगे तुसी ना इदा, ये मन च तुहाडे सवाल उठेगा जब प्रभु तुहानू कहेगा कि तुसी मैनू ठग लिया। हुण अपने अंदर भी ये विचार सवाल तो उठेगा कि प्रभु जी ਤਾਂ ਸਾਨੂੰ ਜ਼ਿੰਦਗੀ ਦਿੱਤੀ ਆ, ਅਸੀਂ ਤੈਨੂੰ ਕਿਹੜੀ ਗੱਲ ਵਿੱਚ ਠੱਗ ਲਿਆ? ਅਸੀਂ ਨਹੀਂ ਠੱਗ ਸਕਦੇ ਕਿਉਂਕਿ ਸਾਨੂੰ ਜੀਵਨ ਦੇਣ ਵਾਲਾ ਤੂੰ ਪਰਮੇਸ਼ਵਰ ਆ, ਸਾਡੇ ਸਾਹਾਂ ਨੂੰ ਚੱਲਦੇ ਰੱਖਣ ਵਾਲਾ ਤੂੰ ਪਰਮੇਸ਼ਵਰ ਆ, ਸਾਡੇ ਸਰੀਰ ਦੀ ਤੰਦਰੁਸਤੀ ਬਣਾਈ ਰੱਖਣ ਵਾਲਾ ਤੂੰ ਪਰਮੇਸ਼ਵਰ ਆ, ਡਾਕਟਰਾਂ ਨੇ ਸਾਨੂੰ ਜਵਾਬ ਦਿੱਤਾ ਹੋਇਆ ਸੀ ਤੂੰ ਸਾਨੂੰ ਦੁਬਾਰਾ ਪੈਰਾਂ 'ਤੇ ਖੜਿਆ ਕਰਨ ਵਾਲਾ ਪਰਮੇਸ਼ਵਰ ਆ। ਅਸੀਂ ਨਸ਼ੇ ਦੇ ਵਿੱਚ ਹੁੱਤ ਰਹਿਣ ਵਾਲੇ ਸੀ ਪਰ ਤੈਂ ਸਾਨੂੰ ਹੋਸ਼ ਦੇ ਵਿੱਚ ਲਿਆਉਣ ਵਾਲਾ ਪਰਮੇਸ਼ਵਰ ਆ। ਅਸੀਂ ਆਪਣੇ ਆਪ ਨੂੰ ਬੇਇੱਜ਼ਤ ਕਰਦੇ ਸੀ, ਸਾਡੀ ਇੱਜ਼ਤ ਨੂੰ ਬਣਾਉਣ ਵਾਲਾ ਤੂੰ ਪਰਮੇਸ਼ਵਰ ਆ। ਲੋਕ ਸਾਨੂੰ ਇਨਸਾਨਾਂ ਦੀ ਗਿਣਤੀ ਵਿੱਚ ਨਹੀਂ ਗਿਣਦੇ ਸੀ ਪਰ ਸਾਡੀ ਇਨਸਾਨਾਂ ਵਿੱਚ ਗਿਣਤੀ ਕਰਾਉਣ ਵਾਲਾ ਤੂੰ ਪਰਮੇਸ਼ਵਰ ਆ। ਪ੍ਰਭੂ ਜੀ ਅਸੀਂ ਤੈਨੂੰ ਕਿੱਦਾਂ ਠੱਗ ਲਿਆ? ਅਸੀਂ ਨਹੀਂ ਠੱਗ ਸਕਦੇ ਕਿਉਂਕਿ ਸਾਡੀ ਜ਼ਿੰਦਗੀ ਤਾਂ ਤੈਅ ਬਣਾਈ ਆ, ਸਾਡੀ ਜ਼ਿੰਦਗੀ ਨਰਕ ਸੀ। ਹਾਲੇਲੂਯਾ। ਸਾਡੀ ਜ਼ਿੰਦਗੀ ਕੀ ਸੀ? ਨਰਕ। ਨਰਕ ਤੋਂ ਸਾਡੀ ਜ਼ਿੰਦਗੀ
तै स्वर्ग बनाई। अज असी सुरत संभाली बैठे हैं, हालेलुया। अज असी की बैठे हैं? सुरत संभाली, हालेलुया, हालेलुया। पर परमेश्वर कहता तुसी मैनूं ठग लिया। असी हॉस्पिटल पर जाते सी, हजारां रुपये लाते सी, डॉक्टर मंगे पैसे लेंदे सी साढ़े कोलों, है ना। शाम नूं असी ठेके ते जाते सीगे तां 500-700 रुपया असी उड़ाते सीगे, है ना। होर असी कई ऐप लाए हुए सी जिन्हां विच असी अपना जीवन तबाह कर रहे सी, है ना। परमेश्वर ने सानू उतरों मोड़ के साडा दिल साफ कर दिता। क्यों किया? कहिंदा इह मेरे रहण दा घर है। उन्हें अपने घर नूं सवार लिया, उन्हें अपने घर की मरम्मत कर ली। हले लिया साडा शरीर उहदा रहण दा घर आ, जिदा आपां हुणे अबरानियां विचों पढ़ के आए हाँ, है ना, कि साडा शरीर उहदा घर आ। उन्हें अपने घर की की कर ली? मरम्मत। उन्हें प्लास्टर कराता, द्वारा प्लास्टर करा के उन्हें रंग रोग गुरमी करा दिता। हले लिया और अपने घर के विच उन्हें अपना डेरा ला लिया। जो उन्हें साडे अंदर डेरा लाया तो जग विच साडी इज्जत बन गई। हले लिया जिन्हां इंसानां दी निगाह दे विच असी इंसान नहीं सी, अज वो इंसान साडी इज्जत करन लग पए, सानू इंसान समझण लग पए। हले लिया हुण असल विच इह सानू इंसानियत दा दर्जा मिलिया कित्थों बई? हले लिया सानू इह इंसानियत दा दर्जा कित्थों मिलिया? कि जिहड़ा इहदा मालक सी उहने नहीं दवाया इह। हुण वो मालक सानू की कह रहे आ? तुसी मैनू ठग लिया। तुसी हजारा रुपया उड़ाते सी और तुहाडी कमाई घट्टे वांग उड़दी सी, तुहाडे घर विच बरकत नहीं सी, लड़ाइयां झगड़े सी, है ना। हले लिया तुसी बहुत सारा धन इकट्ठा करते सी और वह बांबरूल की तरह उड़ जाता सी। अज मैं उत्थे रोक ला दित्ती। हले लिया जिस तरह प्रभु जी झील में जा रहे सी ਤਾਂ ਪ੍ਰਭੂ ਜੀ ਦੇ ਚੇਲੇ ਚਲਾ ਉੱਠੇ, ਤਾਂ ਪ੍ਰਭੂ ਜੀ ਨੇ ਉੱਠ ਕੇ ਕੀ ਕੀਤਾ? ਪੌਣ ਨੂੰ ਦਬਕਾ ਦਿੱਤਾ। ਹਲੇ ਲਈ ਆ ਤਾਂ ਉਹ ਪੌਣ ਕੀ ਹੋ ਗਏ ਉਸ ਵੇਲੇ? ਚੇਤਾ ਵੇਖ ਕਿਸ ਨੂੰ? ਮੈਨੂੰ ਪਹਿਲਾਂ ਚੇਤਾ, ਪਰ ਉਹਨੇ ਗਾਹਾਂ ਚੱਲੀ ਜਾਂਦਾ। ਹਲੇ ਲਈ ਆ ਮੈਨੂੰ ਪਹਿਲਾਂ ਵੀ ਚੇਤਾ ਆ, ਮੈਂ ਤੁਹਾਨੂੰ ਸ਼ੁਰੂ ਕਰਦਾ ਹੁੰਦਾ ਮੈਨੂੰ ਚੇਤਾ। ਜਦੋਂ ਪ੍ਰਭੂ ਜੀ ਝੀਲ ਵਿੱਚ ਆ ਰਹੇ, ਮੈਂ ਤੁਹਾਨੂੰ ਸ਼ੁਰੂ ਵਿੱਚ ਸੁਣਾਇਆ ਸੀ ਨਾ, ਪ੍ਰਭੂ ਜੀ ਦੇ ਚੇਲੇ ਨਾਲ ਸੀ, ਉਹਨੇ ਉਹ ਝੀਲ ਨੂੰ ਦਬਕਾਇਆ ਔਰ ਜਿਹੜੇ ਪੌਣ ਸੀ, ਤੂਫਾਨ ਸੀ, ਉਸੇ ਵੇਲੇ ਥੰਮ ਗਿਆ ਔਰ ਵੱਡਾ ਸ਼ਾਂਤ ਹੋ ਗਿਆ। ਇਸੇ ਤਰ੍ਹਾਂ ਸਾਡੀ ਜਿਹੜੀ ਕਮਾਈ ਬਾਂਬ ਰੋਲੇ ਦੀ ਤਰ੍ਹਾਂ ਉੱਡਦੀ ਸੀ, ਅੱਜ ਪ੍ਰਭੂ ਯਿਸੂ ਮਸੀਹ ਨੇ ਦਬਕਾ ਦਿੱਤਾ ਔਰ ਉਹ ਕਮਾਈ ਸਾਡੀ ਰੁਕ ਗਈ। ਨਹੀਂ ਖਾਵੇਗਾ ਸ਼ੈਤਾਨ, ਉਹਨੂੰ ਹੱਕ ਨਹੀਂ, ਕਮਾਈ ਅਸੀਂ ਤਾਂ ਖਾਵੇ ਹੋ। ਹਾਲੇ ਲਈ ਆ ਇਹ ਨਹੀਂ ਉਹਨੂੰ ਹੱਕੇਗਾ, ਪ੍ਰਭੂ ਯਿਸੂ ਮਸੀਹ ਨੇ ਉਹਨੂੰ ਦਬਕਾ ਦਿੱਤਾ। ਅੱਜ ਅਸੀਂ ਕਮਾਵਾਂਗੇ ਔਰ ਉਹਨੂੰ ਖਰਚ ਕਰਾਂਗੇ। ਹਾਲੇ ਲਈ ਆ ਕਿਉਂਕਿ ਇਸ ਘਰ ਦਾ ਮਾਲਕ ਜਿਹੜਾ ਸੀ ਉਹ ਇਹਦੇ ਵਿੱਚ ਆ ਚੁੱਕਿਆ। ਹਾਲੇ ਲਈ ਆ ਜਿਹੜਾ ਘਰ ਦਾ ਮਾਲਕ ਸੀ ਉਹ ਆਪਣੇ ਘਰ ਦੇ ਵਿੱਚ ਆ। ਹਾਲੇ ਲਈ ਆ ਤੇ ਘਰ ਦੇ ਮਾਲਕ ਦੇ ਹੁੰਦਿਆਂ ਹੁੰਦਿਆਂ ਸਾਨੂੰ ਕੋਈ ਚਿੰਤਾ ਨਹੀਂ ਹੈਗੀ। ਹਾਲੇ ਲਈ ਆ, ਹਾਲੇ ਲਈ ਆ ਅੱਗੇ ਪੜ੍ਹ ਦੇਵਾਂਗੇ ਕਿ ਪਰਮੇਸ਼ਵਰ ਸਾਡੇ ਤੋਂ ਗਿਲਾ ਕਿਉਂ ਕਰ ਲਿਆ, ਨਾਰਾਜ਼ ਕਿਉਂ? ਹਾਂ, ਪਰ ਤੁਸਾਂ ਮੈਨੂੰ ਠੱਗ ਲਿਆ ਅਤੇ ਤੁਸਾਂ ਆਖਦੇ ਹੋ ਕਿਹੜੀ ਗੱਲ ਵਿੱਚ ਅਸਾਂ ਤੈਨੂੰ ਠੱਗ ਲਿਆ? ਦਸਵੰਧਾਂ ਅਤੇ ਭੇਂਟਾਂ ਵਿੱਚ ਤੁਸੀਂ ਸ਼ਰਾਪੀਆਂ ਦੇ ਸ਼ਰਾਪੀ ਹੋਏ, ਤੁਸੀਂ ਮੈਨੂੰ ਠੱਗਦੇ ਹੋ, ਸਗੋਂ ਸਾਰੀ ਕੌਮ ਵੀ, ਸਾਰੀ ਕੌਮ ਵੀ। ਹਲੇ ਲਈ ਆ ਪਰ ਉਹਨੇ ਤਾਂ ਕੋਈ ਵੀ ਨਹੀਂ ਛੱਡਿਆ, ਹੁਣ ਆਪਾਂ ਕੀ ਕਰੀਏ? ਹਲੇ ਲਈ ਆ ਤੁਸੀਂ ਕਹਿੰਦਾ ਸਰਾਫੀਆਂ ਦੇ ਸਰਾਫੀ, ਤੁਸੀਂ ਸਾਰੇ ਮੈਨੂੰ ਕਹਿੰਦਾ ਠੱਗਦੇ ਆ। ਹਲੇ ਲਈ ਆ ਕੀ ਆਪਾਂ ਨੂੰ ਹੱਕ ਹੈਗਾ ਕਿ ਆਪਾਂ ਉਹਨੂੰ ਠੱਗ ਲਈ? ਆਪਾਂ ਉਹਨੂੰ ਠੱਗ ਸਕਦੇ ਹਾਂ, ਪਰ ਫਿਰ ਵੀ ਉਹ ਕਹਿੰਦਾ ਤੁਸੀਂ ਮੈਨੂੰ ਠੱਗਦੇ ਆ। ਹਲੇ ਲਈ ਆ ਕਿਹੜੀ ਗੱਲ ਵਿੱਚ? ਦਸਵੰਧ ਔਰ ਭੇਟਾਂ, ਇੱਥੇ ਦੋ ਚੀਜ਼ਾਂ ਆ ਗਈਆਂ। ਇੱਕ ਦਸਵੰਧ ਆ ਗਿਆ, ਸਾਡੀ ਕਮਾਈ ਦਾ ਦਸਵਾਂ ਹਿੱਸਾ। ਦੂਜੀ ਭੇਟ ਆ ਗਈ, ਭੇਟ ਅਤੇ ਦਸਵੰਧ ਦੋ ਹੋ ਗਈ ਚੀਜ਼ਾਂ, ਇਹ ਕਿੱਦਾਂ ਹੋ ਗਿਆ? ਅੱਜ ਸਾਡੇ ਉੱਤੇ ਦੁੱਖ ਬਣੇ ਆ, ਸਾਡੇ ਉੱਤੇ ਕੋਈ ਮੁਸੀਬਤ ਬਣੀ ਆ, ਸਾਡੇ ਉੱਤੇ ਕੋਈ ਟੈਨਸ਼ਨ ਬਣੀ ਆ। ਪ੍ਰਭੂ ਦਾ ਬਚਨ ਕੀ ਕਹਿੰਦਾ? ਤੁਸੀਂ ਸਰਾਫੀਆਂ ਦੇ ਸਰਾਪੀ, ਮੈਂ ਨਹੀਂ ਕਹਿ ਰਿਹਾ ਬਚਨ ਪੜ੍ਹਨਾ ਘਰ ਜਾ ਕੇ, ਤੁਸੀਂ ਸਰਾਫੀਆਂ ਦੇ ਸਰਾਪੀ। ਕਦੇ ਲਿਖਿਆ ਇੱਦਾਂ ਇਹ? ਹਾਲੇ ਲਈ ਆ
ਤੁਸੀਂ ਸਰਾਪੀਆਂ ਦੇ, ਤੁਸੀਂ ਮੈਨੂੰ ਠੱਗਦੇ। ਆਪਾਂ ਅੱਜ ਤੋਂ ਬਾਅਦ ਇਕਰਾਰ ਕਰ ਲਓ। ਦੇਖੋ ਦੂਜੀ ਗੱਲ, ਇਕਰਾਰ ਕਰਨ ਤੋਂ ਪਹਿਲਾਂ ਤੁਸੀਂ 6 ਦਿਨ ਕੰਮ ਕਰੋ, ਤਪ ਕੇ ਆਪਣੇ ਆਪ ਨੂੰ ਟਿਕਾ ਕੇ ਨਾ ਬੈਠੋ, ਕਿਉਂਕਿ ਸਾਡੇ ਪਰਮੇਸ਼ਵਰ ਨੇ ਸਾਡੇ ਸਰੀਰ ਦੀ ਤੰਦਰੁਸਤੀ ਬਣਾਈ ਆ ਔਰ ਹੋਰ ਬਣਾਵੇਗਾ। ਜੇ ਕਿਸੇ ਦੇ ਸਰੀਰ ਵਿੱਚ ਕੋਈ ਪ੍ਰੋਬਲਮ ਹੋ ਮੈਨੂੰ ਦੱਸੋ। ਹਾਲੇ ਨਹੀਂ ਆ, ਕੰਮ ਧੰਦਾ ਤਪ ਕੇ ਕਰੋ ਔਰ ਜੋ ਪ੍ਰਭੂ ਦਾ ਹੱਕ ਬਣਦਾ ਉਹ ਪ੍ਰਭੂ ਨੂੰ ਦਿਓ, ਤਾਂ ਕਿ ਪ੍ਰਭੂ ਸਾਡੇ ਤੋਂ ਖੁਸ਼ ਹੋਵੇ ਔਰ ਆਨੰਦਿਤ ਹੋਵੇ। ਹਾਲੇ ਲਈ ਆ, ਹਾਲੇ ਲਈ ਆ, ਅਸੀਂ ਪ੍ਰਭੂ ਨੂੰ ਖੁਸ਼ ਕਰਨਾ, ਕਿਸੇ ਇਨਸਾਨ ਨੂੰ ਖੁਸ਼ ਨਹੀਂ ਕਰਨਾ। ਹਾਲੇ ਲਈ ਆ, ਮੈਂ ਫਿਰ ਤੁਹਾਨੂੰ ਆਪਣੀ ਦੱਸਦਾ, ਮੈਨੂੰ ਲੋੜ ਕੋਈ ਨਹੀਂ। ਸਾਡੇ ਨੀਤਾ ਕਹਿੰਦੀ ਆ, ਭਾਜੀ ਤੁਸੀਂ ਇੱਕ ਪਾਸੇ ਬੱਚਨ ਪੜ੍ਹਾਉਂਦੇ ਰਹਿੰਦੇ ਆ, ਦੂਜੇ ਪਾਸੇ ਕਹਿੰਦੇ ਮੈਨੂੰ ਲੋੜ ਨਹੀਂ। ਭਾਜੀ ਮੈਂ ਕਹਿੰਦਾ ਮੈਨੂੰ ਨਹੀਂ ਲੋੜ ਹੈਗੀ, ਕਿਉਂਕਿ ਮੈਂ ਕੰਮ ਕਰਦਾ। ਹਾਲੇ ਲਈ ਆ, ਆਪਾਂ ਨੂੰ ਕੋਈ ਲੋੜ ਨਹੀਂ, ਤੁਹਾਡਾ ਪੈਸਾ ਧੇਲਾ ਆਪਾਂ ਨੂੰ ਕੁਝ ਨਹੀਂ ਚਾਹੀਦਾ। ਅਗਰ ਜੇਕਰ ਤੁਸੀਂ ਬਰਕਤ ਲੈਣੀ ਆ ਤਾਂ ਤੁਹਾਨੂੰ ਇਹ ਬੱਚੇ ਨੇ ਮੰਨਣਾ। ਮੈਂ ਨਿਕੰਮਾ ਨਹੀਂ, ਮੇਰੇ ਕੋਲ ਬਹੁਤ ਕੁਝ ਰੱਬ ਨੇ ਦਿੱਤਾ ਹੋਇਆ, ਮੇਰੇ ਕੋਲ ਪਰਮੇਸ਼ਰ ਨੇ ਬਹੁਤ ਕੁਝ ਦਿੱਤਾ ਹੋਇਆ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਹਾਲੇ ਲਈ ਆ, ਅਗਰ ਤੁਸੀਂ ਚਾਹੁੰਦੇ ਆ ਕਿ ਅਸੀਂ ਬਰਕਤ ਲੈਣੀ ਆ, ਤੁਸੀਂ ਚਾਹੁੰਦੇ ਆ ਕਿ ਅਸੀਂ ਪਰਮੇਸ਼ੁਰ ਵਿੱਚ ਅੱਗੇ ਵਧਣਾ, ਤਾਂ ਫਿਰ ਤੁਹਾਨੂੰ ਇਹ ਬਚਨ ਦੀ ਪਾਲਣਾ ਕਰਨੀ ਪੈਣੀ ਆ। ਜੇ ਮੈਨੂੰ ਕਹੋ ਕਿ ਪਾਸਟਰ ਲੋਭੀ ਹੋ ਗਿਆ, ਪਾਸਟਰ ਮੰਗਣ ਲੱਗ ਪਿਆ, ਆਪਾਂ ਨੂੰ ਕੁਝ ਨਹੀਂ ਚਾਹੀਦਾ, ਕਿਉਂਕਿ ਬਹੁਤ ਬੰਦੇ ਜਾਣਦੇ ਆ ਕਿ ਮੇਰੇ ਕੋਲ ਹੱਥਾਂ ਦਾ ਮੇਰੇ ਕੋਲ ਬਹੁਤ ਕੁਝ ਰੱਬ ਨੇ ਦਿੱਤਾ ਹੋਇਆ। ਸੰਗਤ ਵਿੱਚ ਬੈਠੀ ਆ ਜਿਹੜੀ ਕਿ ਤੁਹਾਨੂੰ ਦੱਸਦੇ ਵੀ ਕਿ ਨਹੀਂ ਨਹੀਂ ਪਾਸਟਰ ਦੇ ਕੋਲ ਸਾਰਾ ਕੁਝ ਹੈਗਾ, ਮੇਰੇ ਕੋਲ ਹੈਗਾ ਭਾਈ, ਮੈਂ ਮਿਹਨਤ ਕਰਦਾ। ਹਾਲੇ ਲਈ ਆ, ਹਾਲੇ ਲਈ ਆ। ਇਸ ਕਰਕੇ ਅਗਰ ਤੁਸੀਂ ਚਾਹੁੰਦੇ ਆ ਕਿ ਅਸੀਂ ਪਰਮੇਸ਼ੁਰ ਵਿੱਚ ਅੱਗੇ ਵੱਧ ਜਾਈਏ ਔਰ ਪਰਮੇਸ਼ੁਰ ਸਾਡੀ ਕਮਾਈ 'ਚ ਬਰਕਤ ਪਾਵੇ ਔਰ ਚੰਗੇ ਕੰਮਾਂ 'ਤੇ ਲਵਾਵੇ, ਤਾਂ ਬਚਨ ਪੜ੍ਹ ਲਓ। ਹਾਲੇ ਲਈ ਆ, ਕੀ ਕਰਨਾ ਆਪਾਂ, ਇਹ ਬਚਨ ਪੜ੍ਹ ਲੈਣਾ। ਦੇਖੋ ਅੱਗੇ ਅਸੀਂ ਸਾਰਾ ਦਿਨ ਕਮਾਈ ਕਰਦੇ ਸੀ ਅਤੇ ਸ਼ਾਮ ਨੂੰ ਠੇਕੇ 'ਤੇ ਜਾ ਕੇ ਪੈਸੇ ਉਡਾਉਂਦੇ ਸੀ। ਅੱਜ ਪਰਮੇਸ਼ੁਰ ਉਸ ਕਮਾਈ ਦੇ ਵਿੱਚੋਂ 10ਵਾਂ ਹਿੱਸਾ ਮੰਗਦਾ, ਕੁਝ ਨਹੀਂ ਮੰਗਦਾ। 100 ਚੋਂ 10 ਰੁਪਏ ਮੰਗਦਾ, 1000 ਚੋਂ 100 ਮੰਗਦਾ, ਹੈ ਨਾ। 900 ਸਾਡੇ ਪੱਲੇ ਪੈਂਦਾ, 900 ਅਸੀਂ ਘਰ ਲਿਜਾਵਾਂਗੇ, ਪਰਮੇਸ਼ੁਰ ਉਹ 900 ਦੇ ਵਿੱਚ ਵਾਧਾ ਕਰ ਦੇਵੇਗਾ। ਇੰਨਾ ਵਾਧਾ ਕਰੇਗਾ ਕਿ ਤੁਸੀਂ ਸੋਚੋਗੇ ਕਿ ਯਾਰ ਇਹ ਪੈਸਾ ਸਾਡਾ ਇੰਨੀ ਬਰਕਤ ਵਾਲਾ ਹੋ ਗਿਆ। ਸੱਚ ਇਹ ਆ, ਤੁਸੀਂ ਇਹ ਬਚਨ ਅੱਜ ਲੜ ਬੰਨ ਲਓ, ਤੁਸੀਂ ਇਹ ਬਚਨ ਅੱਜ ਲੜ ਬੰਨ ਲਓ, ਤਾਂ ਪਰਮੇਸ਼ੁਰ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਵੇਗਾ। ਔਰ ਦੂਜੀ ਗੱਲ, ਕਿਸੇ ਨੇ ਆਪਣੇ ਆਪ ਨੂੰ ਸੁੱਖ ਨਹੀਂ ਦੇਣਾ ਕਿ ਮੈਂ ਬਹਿ ਜਾਵਾਂ, ਮੈਂ ਆਰਾਮ ਕਰਾਂ, ਨਹੀਂ। ਪਰਮੇਸ਼ੁਰ ਨੇ ਤੁਹਾਨੂੰ ਤੰਦਰੁਸਤੀ ਦਿੱਤੀ, ਇਸ ਤੋਂ ਕੰਮ ਲਓ। ਹਾਲੇ ਲਈ ਆ, ਤਾਂ ਕਿ ਅਸੀਂ ਮਿਹਨਤ ਪੂਰਿਆ ਕਰੀਏ। ਔਰ ਦੂਜੀ ਗੱਲ, ਪਰਮੇਸ਼ੁਰ ਦਾ ਘਰ